नींद उतने गुनाह नहीं करते जितने परहेजगार करते हैं। इच मैदा पैंदा, दाल पैंदी आ, ते मसाले सारे पैंदे, अदरक थोम हर शै पैंदी आ। जब तक निकाह तो कोई पूछता ना था, तूने खरीद कर मुझे अनमोल कर दिया। नींद उतने गुनाह नहीं करते जितने परहेजगार करते हैं, ते हम तेरी बंदगी नहीं करते, तेरे बंदों से प्यार करते हैं। पंजाब के पंजाब के मेले दोवे लाजमा मंजूम ने, जिस तरह पंजाब मेलियां तो बगैर ते मेले पंजाब तो बगैर समझ नहीं आते, ऐसे तरह अगर ਤੁਸੀਂ ਕਿਸੇ ਵੀ ਮੇਲੇ ਦੇ ਵਿੱਚ ਜਾਂਦੇ ਹੋ, ਅੱਜ ਕੱਲ੍ਹ ਕਿਉਂਕਿ ਲਾਹੌਰ ਦੇ ਵਿੱਚ ਦਾਦਾ ਸਾਹਿਬ ਦਾ ਮੇਲਾ ਸ਼ੁਰੂ ਹੋਏ ਅਤੇ ਮੇਲੇ ਜਿੱਥੇ ਹੋਣਗੇ ਉੱਥੇ ਸਾਰੇ ਵੀ ਲੱਗਣਗੇ, ਲੜਾਈਆਂ ਵੀ ਹੋਣਗੀਆਂ, ਝਗੜੇ ਵੀ ਹੋਣਗੇ, ਅਤੇ ਜਿੱਥੇ ਅਖਾੜੇ ਹੋਣਗੇ ਅਤੇ ਫਿਰ ਉਹਨਾਂ ਮੇਲਿਆਂ ਦੇ ਵਿੱਚ ਫੂਡ ਵੀ ਹੋਏਗਾ। ਉਹਨਾਂ ਮੇਲਿਆਂ ਦਾ ਫੂਡ ਖਾਸ ਫੂਡ ਹੈ, ਆਓ ਅਸੀਂ ਉਹ ਜਿਹੜਾ ਦੇਖਦੇ ਹਾਂ। ਜੀ ਅੰਮ੍ਰਿਤਸਰ, ਅੰਮ੍ਰਿਤਸਰ ਕਹਿੰਦੇ ਨੇ ਜੀ, ਇਹ ਛੋਟਾ ਉਹ ਮੈਨੂੰ ਇਹ ਆਮ ਤੌਰ 'ਤੇ ਅਸੀਂ ਤਾਂ ਕਸੂਰ ਹੈ ਕੀ ਦੇਖਣੇ ਆ। ਇਹ ਵੀ ਅੰਮ੍ਰਿਤਸਰ ਨੇ ਅਤੇ ਇਹ ਵੀ ਅੰਮ੍ਰਿਤਸਰ, ਔਰ ਇਹ ਉਹ ਚੀਜ਼ ਹੈ ਜਿਸ ਤੋਂ ਬਗੈਰ ਕੋਈ ਮੇਲਾ ਮੁਕੰਮਲ ਨਹੀਂ ਹੁੰਦਾ। ਜਲੇਬ, ਇਹ ਜਲੇਬੀਆਂ ਨੇ ਖੈਰ ਛੋਟੀਆਂ ਨੇ, ਪਿੰਡਾਂ ਦੇ ਵਿੱਚ ਜਿਹੜੇ ਮੇਲੇ ਹੁੰਦੇ ਨੇ ਉੱਥੇ ਜਿਹੜੇ ਨਾ ਉਹ ਜਲੇਬ ਹੁੰਦੇ ਨੇ, ਬਜ਼ੁਰਗ ਬੈਠੇ ਆਪਣੀ ਦੁਕਾਨਦਾਰੀ ਕਰ ਰਹੇ ਨੇ। ਇਹ ਕੀ ਹੈ ਜੀ? ਕਤਲੰਮਾ। ਤਾਂ ਕਿਸ ਤਰ੍ਹਾਂ ਬਣਦਾ ਜੀ ਇਹਦੇ 'ਚ, ਕੀ ਹੁੰਦਾ ਕਤਲੰਮੇ? ਬਸ ਕਰ ਯਾਰ। ਅੱਛਾ, ਇਹ ਕਤਲੰਮਾ ਜਿਹੜਾ ਹੈਗਾ ਇਹਦੇ 'ਚ ਕੀ ਪੈਂਦਾ ਹੈ, ਕਿਸ ਤਰ੍ਹਾਂ ਕਾਹਦਾ ਬਣਦਾ? ਇਹ 'ਚ ਮੈਦਾ ਪੈਂਦਾ, ਦਾਲ ਪੈਂਦੀ ਆ, ਅਤੇ ਮਸਾਲੇ ਸਾਰੇ ਪੈਂਦੇ, ਅਦਰਕ ਥੋਮ ਹਰ ਸ਼ੈ ਪੈਂਦੀ। ਮਸਾਲਾ ਕਿਹੜਾ ਕਿਹੜਾ ਪੈਂਦਾ? ਮਸਾਲਾ 'ਚ ਧਨੀਆ, ਮਾਵਾਂ ਦੀ ਦਾਲ ਅਤੇ ਜੀਰਾ, ਕਾਲੀ ਮਿਰਚ, ਮਤਲਬ ਮੁਕੰਮਲ ਮਸਾਲੇ ਪੈਂਦੇ। ਅਤੇ ਇਹ ਲਾਲ ਖਾਦਰਾ ਕਰਦੇ ਹੋ? ਇਹ ਰੰਗ ਦਿੱਤਾ ਹੁੰਦਾ, ਇਹ ਰੰਗ ਹੁੰਦਾ। ਲਓ ਜੀ, ਉਹਨਾਂ ਨੇ ਬੜੇ ਜਿਹੜਾ ਨਾ ਬਿਆਨਤਾਰੀ ਨਾਲ ਦੱਸ ਦਿੱਤਾ ਕਿ ਇਹਦੇ ਉੱਤੇ ਇਹ ਜਿਹੜਾ ਨਾ ਇਹ ਰੰਗ ਲੱਗਾ ਹੁੰਦਾ, ਅਤੇ ਫੂਡ ਆਈਟਮ ਫੂਡ ਕਲਰ ਤਾਂ ਮੈਨੂੰ ਨਹੀਂ ਪਤਾ ਹੁੰਦਾ ਕਿ ਨਹੀਂ ਹੁੰਦਾ। ਲੈ ਨਾ ਲਓ ਜੀ, ਇਹ ਵੇਖੋ ਜਿਹੜਾ ਲਾਈਵ ਕਤਲੰਮਾ ਬਣਦਾ। ਇਹਨੂੰ ਕਤਲੰਮਾ ਕਹਿ ਲਵੋ ਜਾਂ ਦੇਸੀ ਪੀਜ਼ਾ ਕਹਿ ਲਵੋ, ਥੋੜਾ ਜਿਹਾ ਚਿਕਨ ਪਾ ਲਵੋ ਤੇ ਪੀਜ਼ਾ। ਦੇਖੋ ਮਾਂਹ ਦੀ ਦਾਲ ਜਿਹੜੀ ਹੈਗੀ ਹੈ ਨਾ,
ਕਾਲੇ ਮਾਲ ਜਿਹੜੇ ਨੇ ਨਾ ਉਹ ਇਹਨਾਂ ਉੱਤੇ ਛਿੜਕ ਚੁੱਕੇ ਨੇ। ਅੱਜ ਦੇਖੀਏ ਚਾਚਾ ਕਿਸ ਤਰ੍ਹਾਂ ਮਸ਼ਹੂਰ ਹੁੰਦਾ ਸ਼ਾਮ ਤੱਕ। ਅੰਡਾ ਪੈਣ ਦੀ ਵਜ੍ਹਾ ਤੋਂ ਨਾ ਇਹ ਜ਼ਿਆਦਾ ਕ੍ਰਿਸਪੀ ਹੋ ਗਿਆ। ਇਹ ਕੀ ਭਾਅ ਇਹ ਕਿਤੇ ਲੰਮਾ 600 ਰੁਪਏ ਕਿਲੋ। 600 ਰੁਪਏ ਇਹ ਕਿਲੋ ਦਾ ਹੁੰਦਾ ਇਹ ਵਾਲਾ ਜਿਹੜਾ। ਇਹ ਬਜ਼ੁਰਗ ਨੇ ਜਿਹੜੇ ਬਣਾ ਰਹੇ ਨੇ ਜਿਹੜੇ ਕਾਰੀਗਰ ਨੇ ਕਤਲੰਮੇ ਤੇ ਕਤਲੰਮਾ ਮਾਰੀ ਜਾਣ ਦੇ ਨੇ। ਬਚ ਕੇ ਕੋਈ ਤੇਲ ਨਹੀਂ ਪਿਆ ਤਾਂ ਇਸ ਤਰ੍ਹਾਂ ਰੈਡ ਐਂਡ ਵਾਈਟ ਕਤਲੰਮਾ, ਇੱਕ ਪਾਸੋਂ ਲਾਲ ਤੇ ਇੱਕ ਪਾਸੋਂ ਚਿੱਟਾ। ਕਤਲੰਮੇ ਦਾ ਪ੍ਰੋਸੈਸ ਜੀ, ਨਾਲ ਓ ਨਾਲ ਗਰਮਾ ਗਰਮ ਜਲੇਬੀਆਂ। ਇਹ ਫਨਕਾਰੀ ਵੇਖੋ, ਮਜਾਲ ਹੈ ਕਿ ਕਿਸੇ ਦੇ ਵਿੱਚ ਵਾਲ ਘੱਟ ਪਿਆ ਹੋਵੇ ਪੂਰੇ ਵਾਲ। ਇਹ ਇਹਨਾਂ ਦੇ ਵਿੱਚ ਸ਼ੀਰਾ ਕਿਸ ਤਰ੍ਹਾਂ ਪਾ ਦਿੰਦੇ ਹੋ, ਵਾੜ ਦਿੰਦੇ ਹੋ ਉਹਨਾਂ ਦੇ ਵਿੱਚ ਪਿੰਗੀਆਂ ਚਿਬੀਆਂ ਜਲੇਬੀਆਂ 'ਚ? ਕਦੀ ਇਹ ਬਾਬਾ ਬੁੱਲੇ ਸ਼ਾਹ ਦੇ ਸ਼ਹਿਰ ਹੁੰਦੇ ਸਨ, ਅੱਜ ਕੱਲ੍ਹ ਲਾਹੌਰ ਵੀ ਪਾਏ ਜਾਂਦੇ ਨੇ ਕਿਉਂਕਿ ਮੇਲਾ ਹੋ ਰਿਹਾ ਲਾਹੌਰ ਦੇ। ਇਹ ਕਿਸ ਚੀਜ਼ ਦਾ ਬਣਦਾ ਜੀ? ਮੈਦਾ ਹੁੰਦਾ ਜਾਂ ਕਿ ਮੈਦੇ ਦੇ ਵਿੱਚ ਕੋਈ ਹੋਰ ਸ਼ਹਿਰ ਮਿਕਸ ਹੁੰਦੀ ਹੈ? ਹੁਣ ਤੁਹਾਨੂੰ ਜਿਹੜਾ ਨਾ ਭਾਈ ਸਾਹਿਬ ਤੇ ਜਲੇਬੀਆਂ ਦੇ ਸ਼ੀਰਾ ਵਾੜ ਕੇ ਵਿਖਾਉਂਦੇ ਨੇ। ਅੱਛਾ, ਇਹਦੇ ਵਿੱਚ ਨਾ ਸਭ ਨਾਲੋਂ ਖੂਬਸੂਰਤ ਤੇ ਕਮਾਲ ਦੀ ਗੱਲ ਪਤਾ ਕੀ ਹੈ? ਕਮਾਲ ਦੀ ਗੱਲ ਇਹ ਵੇਖ ਕੇ ਜਲੇਬੀਆਂ ਜਿਹੜੀਆਂ ਇਹਨਾਂ ਸਾਦੇ ਮੈਦੇ ਦੀਆਂ ਨੇ ਤੇ ਇਹਨੂੰ ਇਹਨਾਂ ਨੇ ਕਲਰ ਜਿਹੜਾ ਨਾ ਆਪਣੀ ਪਕਾਈ ਦੇ ਵਿੱਚ ਹੀ ਦਿੱਤਾ ਹੈਗਾ। ਅੱਧੀ ਜਲੇਬੀ ਜਿਹੜੀ ਹੈ ਉਹ ਬਰਾਊਨ ਹੋ ਗਈ ਹੈ, ਅੱਧੀ ਜਲੇਬੀ ਲਾਈਟ ਬਰਾਊਨ ਹੈ ਤੇ ਉਹ ਬੜਾ ਖੂਬਸੂਰਤ ਜਿਹਾ ਕਲਰ ਜਿਹੜਾ ਨਾ ਜਲੇਬੀਆਂ ਦਾ ਲੱਗਦਾ ਹੈਗਾ। ਇਹ ਵੇ ਅਸਲ ਇੱਥੇ ਕਾਰੀਗਰੀ, ਇਹ ਸਿਰਫ ਤੁਸੀਂ ਮੇਲੇ ਦੇ ਮੇਲੇ ਲੈਂਦੇ ਹੋ ਬਸ? ਇੱਥੇ ਲੈਂਦੇ ਕਿ ਹਰ ਮੇਲੇ ਦੇ? ਜ਼ਿਆਦਾ ਮੇਲੇ ਕਿਹੜੇ ਮਹੀਨੇ 'ਚ ਹੁੰਦੇ ਨੇ? ਜ਼ਿਆਦਾ ਮਹੀਨੇ ਗਰਮੀਆਂ 'ਚ ਸੌਣ ਭਾਦਰੋਂ ਸੀ। ਸੌਣ ਭਾਦਰੋਂ ਆੜ, ਅੱਛਾ ਜੇਠ ਆੜ ਦੇ ਵਿੱਚ, ਜੇਠ ਆੜ ਦੇ ਵਿੱਚ ਦੇ ਨੇ ਤੇ ਭਾਦਰੋਂ ਦੇ ਐਂਡ ਤੱਕ ਚੱਲਦੇ। ਬਾਬਾ ਜੀ ਗੁੱਸੇ ਨਾਲ ਹੀ ਦੇਖੀ ਜਾਂਦੇ ਨੇ। ਚਲੋ ਖੈਰ, ਬਜ਼ੁਰਗ ਗੁੱਸੇ ਨਾਲ ਹੀ ਦੇਖਦੇ ਨੇ, ਕੋਈ ਗੱਲ ਨਹੀਂ।
ਕਿਉਂਕਿ ਜਗ੍ਹਾ ਜਗ੍ਹਾ ਸਟਾਲ ਲੱਗੇ ਹੋਏ ਨੇ ਜਿੱਥੇ ਜ਼ਿਆਦਾਤਰ ਅੰਮ੍ਰਿਤਸਰੀ ਲੱਗੇ ਹੋਏ ਨੇ, ਜਲੇਬੀਆਂ ਅਤੇ ਕਤਲੰਮੇ, ਇਹ ਤਿੰਨੋਂ ਚੀਜ਼ਾਂ ਵਿਕਦੀਆਂ ਨੇ ਜੀ ਮੇਲਿਆਂ 'ਤੇ ਬਸ, ਇਹ ਬਸ ਇਹ ਤਿੰਨ ਚੀਜ਼ਾਂ ਵਿਕਦੀਆਂ ਨੇ ਅੰਮ੍ਰਿਤਸਰ, ਜਲੇਬੀਆਂ ਅਤੇ ਕਤਲੰਮੇ, ਹੋਰ ਕੋਈ ਚੀਜ਼ ਨਹੀਂ ਵਿਕਦੀ, ਕੋਈ ਪਕੌੜੇ ਪਕੂੜੇ ਜੇ ਵੋ। ਅੱਛਾ ਲਓ ਜੀ, ਇਹ ਅੰਮ੍ਰਿਤਸਰ ਜਿਹੜੇ ਨੇ ਨਾ ਫਰਾਈ ਹੋ ਰਹੇ ਨੇ। ਇੱਧਰ ਵੀ ਦੇਖਦੇ ਹਾਂ ਜੀ।